ਦੀਆਂ ਜਾਂ ਬਾਹਾਂ ਦਿਨਾਂ ਚ ਅੰਗਰੇਜ਼ ਨੇ ਮਸ਼ੀਨ ਬਣਾਈ ਹੈ ਬੱਚਾ ਕੱਢਦੀ ਹੈ ਜੀ 12 ਤੋਂ 12 24 ਘੰਟਿਆਂ ਚ ਮੇਰੇ ਕੋਲ ਮਸ਼ੀਨ ਕੋਈ ਨਹੀਂ ਆਂਡੇ ਦੇ ਵਿੱਚੋਂ ਬੱਚਾ ਕੱਢ ਕੇ ਵਹਾਉਣਾ ਆਪਣੇ ਭਰਾਵਾਂ ਨੂੰ ਕੜੀ ਦਾ ਟਾਈਮ 3 ਮਿੰਟ ਇਹ ਕੰਡੇ ਵਾਲੇ ਲੱਤਾਂ ਵਾਲੇ ਸੱਪ ਦੀ ਲੜਾਈ ਇਹ ਹੱਥ ਬੰਨ ਕੇ ਸਲਾਮ ਲੈ ਫਿਰ ਟਾਈਮ ਸ਼ੁਰੂ ਹੋ ਗਿਆ ਜੇ ਤਾਂ ਨਜ਼ਰਾਂ ਤੇਜ਼ ਕਰਾਂ ਜੀ ਲੇਕਿਨ ਆਂਡੇ ਨੂੰ ਚੈੱਕ ਕਰਨਾ ਹੋਵੇ ਠੀਕ ਇੱਕ ਖਰਾਬ ਨੂੰ ਪਾਣੀ ਦੇ ਵਿੱਚ ਪਾਓ ਇਹ ਕੱਚ ਦਾ ਗਲਾਸ ਹੈ ਸਾਦਾ ਪਾਣੀ ਪੀਣ ਵਾਲਾ ਤੇਰੇ ਸਾਹਮਣੇ ਇਹ ਆਂਡਾ ਮੈਂ ਗਲਾਸ ਦੇ ਵਿੱਚ ਪਾ ਦਿੱਤਾ ਆਂਡਾ ਥੱਲੇ ਡੁੱਬ ਗਿਆ ਪਤਾ ਲੱਗ ਗਿਆ ਆਂਡਾ ਠੀਕ ਹੈ ਬੰਦਾ ਇਹਨੂੰ ਖਾ ਸਕਦਾ ਰੱਖੋ ਜੀ ਜ਼ਰਾ ਮਦਾਨ ਦੇ ਵਿੱਚ ਮੈਂ ਇਸ ਗਲਾਸ ਦੇ ਵਿੱਚ ਪਹਿਲੀ ਦਵਾਈ ਪਾਵਾਂਗਾ ਸਾਰਾ ਪਾਣੀ ਕੱਢ ਦਿਓ ਜੀ ਪਹਿਲੀ ਦਵਾਈ ਪਾਵਾਂਗਾ ਆਂਡਾ ਅੱਗੇ ਨਾਲੋਂ ਮੋਟਾ ਹੋ ਜਾਏਗਾ ਖਾਲੀ ਮੋਟਾ ਨਹੀਂ ਹੋਏਗਾ ਇਸ ਦਾ ਪਾਣੀ ਦੇ ਉੱਤੇ ਤਰੇਗਾ ਮੈਂ ਦੂਸਰੀ ਦਵਾਈ ਪਾਵਾਂਗਾ ਇੱਥੇ ਲੈ ਆਓ ਜੀ ਗਲਾਸ ਮੇਰੇ ਕੋਲ ਪਾ ਜਾਣਾ ਇੱਥੇ ਤਾਂ ਕਿ ਮੈਨੂੰ ਵੀ ਨਿਗਾਹ ਆਵੇ ਆਪਾਂ ਕਰਦੇ ਕੀਤਾ ਦੂਸਰੀ ਦਵਾਈ ਦੇ ਨਾਲ ਇਹਨੇ ਉਬਾਲਾ ਖਾਵੇਗਾ ਜਿਵੇਂ ਹਾਂਡੀ ਵਾਲੇ ਖਾਂਦੇ ਤੀਸਰੀ ਦਵਾਈ ਦੇ ਨਾਲ ਇਹ ਆਡਾ ਪਟ ਜਾਏਗਾ ਚੂਚਾ ਸ਼ੂ ਕਰਕੇ ਬਾਹਰ ਇਹ ਲੱਤਾਂ ਵਾਲਾ ਸੱਪ ਚੂਚੇ ਨੂੰ ਖਾਂਦਾ ਕਿਵੇਂ ਸਰਕਸ ਵੇਂਦੇ ਜੇ ਮੁਫਤੀ ਦੇਖੋ ਪਾਓ ਜੀ ਪਹਿਲੀ ਦਵਾਈ ਬਿਸਮਿਲਲਾ ਪੜ ਕੇ ਜੇ ਤੇ ਪਹਿਲੀ ਦਵਾਈ ਆਪਣਾ ਕੰਮ ਦਾ ਹਾਰ ਹੀ ਆ ਆਡਾ ਮੋਟਾ ਹੋ ਗਿਆ ਖਾਲੀ ਮੋਟਾ ਨਹੀਂ ਹੋਇਆ ਅਗਰ ਆਡਾ ਪਾਣੀ ਦੇ ਉੱਤੇ ਤਰਦਾ ਨਜ਼ਰ ਆਉਂਦਾ ਪਿਆ ਤੇ ਫਿਰ ਜ਼ੋਰ ਨਾਲ ਤਾੜੀ ਮਾਰੋ ਦੂਸਰੀ ਦਵਾਈ ਦੀ ਪਾ ਜਾ ਜਿਹੜੇ ਬਾਪੇ ਨੇ ਮੰਦੇ ਨੇ ਤਾੜੀ ਮਾਰੋ ਜਿਹੜੇ ਨਹੀਂ ਮੰਦੇ ਨਾ ਮਾਰੋ ਜ਼ਰਾ ਜ਼ੋਰ ਨਾਲ ਤਾੜੀ ਮਾਰੋ ਹੋਰ ਜੀ ਦੂਸਰੀ ਦਵਾਈ ਚੁਕਾਓ ਇੱਕ ਬੋਤਲ ਕੇ ਸਭੀ ਭਰਾ ਦੇ ਕੋਲੋਂ ਮੈਂ ਕਹਿੰਦਾ ਇੱਕ ਬੋਤਲ ਜ਼ਿਆਦਾ ਜੀ ਪੁੱਤਰ ਬੋਤਲ ਤੂੰ ਚਾਹੀਆ ਜ਼ਿਆਦਾ ਭਾਰੀ ਤਾਂ ਨਹੀਂ 5 ਕਿਲੋ ਦੀ 10 ਕਿਲੋ ਦੀ ਨਹੀਂ ਇਹ ਬੋਤਲ ਮਨੇ ਚਾਹ ਲੈਣੀ ਸੀ ਲੇਕਿਨ ਇਹ ਬੋਤਲ ਮੈਂ ਚਾਹਦਾ ਜਦੋਂ ਇਹ ਸਾਡੇ ਦੇ ਵਿੱਚੋਂ ਨਿਕਲਦਾ ਹੈ ਜੀ ਚੂਚਾ ਕਈ ਬੰਦੇ ਤਾੜੀਆਂ ਮਾਰਦੇ ਨੇ ਕਈ ਆਂਦੇ ਨੇ ਛੱਡ ਆਮੀ ਬੋਤਲ ਨੂੰ ਨਿਸ਼ਾਨੀ ਲੱਗੀ ਹੋਈ ਸੀ ਨਿਸ਼ਾਨੀ ਵਾਲਾ ਚੱਕਰ ਕੋਈ ਨਹੀਂ ਇਹ ਬੱਚੇ ਨੇ ਬੋਤਲ ਚਾਹੀਆ ਤੁਸੀਂ ਮੇਰੇ ਪੂਰੇ ਛਾਪਰ ਦੇ ਵਿੱਚੋਂ ਕੋਈ ਵੀ ਬੋਤਲ ਚਾਹੋਗੇ ਉਸ ਬੋਤਲ ਦੇ ਵਿੱਚੋਂ ਇੱਕ ਪਾਊਡਰ ਨਿਕਲੇਗਾ ਜੀ ਸਫਾ ਰੰਗ ਦਾ ਜਿਹੜਾ ਕਿ ਥੋੜਾ ਜਿਹਾ ਪਾਊਡਰ ਜਨਾਬ ਦੀਆਂ ਜਾਗਦੀਆਂ ਨਜ਼ਰਾਂ ਦੇ ਸਾਹਮਣੇ ਮੈਂ ਇਸ ਗਲਾਸ ਦੇ ਵਿੱਚ ਪਾਵਾਂਗਾ ਇਹ ਆਂਡਾ ਉਹਨੇ ਉਬਾਲਾ ਖਾਵੇਗਾ ਜਿਵੇਂ ਹਾਂਡੀ ਉਬਾਲੇ ਖਾਂਦੀ ਹੈ ਚਾਹ ਉਬਾਲੇ ਖਾਂਦੀ ਅਗਰ ਸੁਣ ਦੋ ਜੀ ਅਗਰ ਸਾਰੇ ਭਰਾਵਾਂ ਨੂੰ ਬਗੈਰ ਅੱਗ ਤੋਂ ਧੂਆਂ ਨਿਕਲਣਾ ਸ਼ੁਰੂ ਹੋ ਗਿਆ ਉਬਾਲਾ ਪੈ ਗਿਆ ਤਾਂ ਫਿਰ ਜ਼ੋਰ ਨਾਲ ਤਾੜੀ ਮਾਰੋ ਤੀਸਰੀ ਦਵਾਈ ਵੀ ਪਾ ਦਿਓ ਜੀ ਨਾਲਾ ਨੂੰ ਥੱਲੇ ਬਿਠਾਓ ਜਿਹੜਾ ਨਹੀਂ ਬੰਦਾ ਕਿੰਨੇ ਤਰ੍ਹਾਂ ਠੋਕ ਕੇ ਪਾ ਦਿਓ ਪੁੱਤਰ ਬਹਿ ਜਾਣੀਆਂ ਥੱਲੇ ਬਹਿ ਜਾਣੀ ਜ਼ਰਾ ਥੱਲੇ ਬਹਿ ਜਾਣੀ ਪੁੱਤਰ ਸਾਹਮਣੇ ਵਾਲਾ ਤੂੰ ਥੱਲੇ ਬਣੀ ਖੜੋ ਜੀ ਤੀਸਰੀ ਦਵਾਈ ਲੈ ਜੀ ਨਜ਼ਰਾਂ ਤੇਜ਼ ਕਰਾ ਜਾ ਲਓ ਨਜ਼ਰਾਂ ਤੇਜ਼ ਕਰੋ ਪਾਓ ਜੀ ਤੀਸਰੀ ਦਵਾਈ ਟੱਕਣ ਦੇ ਅੰਦਰ 1 2 3 ਜਦੋਂ ਮੈਂ ਕਰਾਂ ਦੇ ਸੁੱਟ ਦਿਓ ਜੀ ਲੇਕਿਨ ਇਸ ਤੀਸਰੀ ਦਵਾਈ ਦੇ ਬਾਅਦ ਤਾਂ ਪਹਿਲੇ ਪਹਿਲੇ ਜਿੰਨੇ ਵੀ ਸਿਆਣੇ ਸਮਝਦਾਰ ਮੁੱਛਾਂ ਵਾਲੇ ਭਰਾ ਖਲੋਤੇ ਨੇ ਆ ਪਰ ਜ਼ਰਾ ਮੇਰੇ ਨਾਲ ਦੇਖਿਆ ਜੀ ਆਹ ਲਓ ਭਾਈ ਮੋਟੇ ਮੇਰੇ ਨਾਲ ਦੇਖ ਜ਼ਰਾ ਜਿਸ ਤਰੀਕੇ ਨਾਲ ਮੇਰੀ ਦੂਸਰੀ ਦਵਾਈ ਇਹ ਗਲਾਸ ਦੇ ਵਿੱਚ ਉਬਲੀ ਆ ਇਸੇ ਤਰੀਕੇ ਨਾਲ ਮੇਰੀ ਦੂਸਰੀ ਦਵਾਈ ਮੱਛਿਆਲਾਂ ਦਾ ਧਿਆਨ ਕਰਦੀ ਆ ਇਨਸਾਨ ਦੇ ਮੂੰਹ ਦੇ ਵਿੱਚ ਜਾ ਕੇ 1 ਲੱਖ ਰੁਪਏ ਦਾ ਕੰਮ ਕਰਦੀ ਆ ਇਹ ਸਾਰੇ ਗਲੀਜ਼ ਜਰਾ ਸੀਮਾ ਨੂੰ ਕੱਢ ਕੇ ਬਾਹਰ ਮਾਰਦੀ ਆ ਮੂੰਹ ਦੀ ਸਮੈਲ ਨੂੰ ਖਤਮ ਕਰਦੀ ਆ ਐਟਾ ਟੈਟ ਸੀ ਕਾਲੇ ਜਾਂ ਕਾਮ ਦੇ ਜਰਾ ਸੀਮ ਦਾ ਜੜ ਤੋਂ ਖਤਮਾ ਕਰਦੀ ਆ ਤਜਰਬਾ ਕਰਨਾ ਹੋਵੇ ਕੋਈ ਬੰਦਾ ਕਹਿੰਦਾ ਮੇਰੀ ਤਾਰ ਦੇ ਵਿੱਚ ਕੀੜਾ ਲੱਗਿਆ ਦਰਦ ਨਹੀਂ ਜਾਂਦਾ ਇੱਥੇ ਮੇਰੇ ਕੋਲ ਆ ਜਾਵੇ ਇਹ ਨਿਸ਼ਾਨਾ ਤਿੰਨਾਂ ਦਿੰਦਾ ਦੇ ਵਿੱਚ ਕੀੜੇ ਨੂੰ ਕੱਢ ਕੇ ਬਾਹਰ ਮਾਰਨਾ ਇਸ ਦਵਾਈ ਦਾ ਕੰਮ ਹੈ ਦੰਦ ਹਿਲਦੇ ਨੇ ਮੰਗਲਵਾਰ ਬੁੱਧਵਾਰ ਜੁਮੇਰਾਤ ਆਪੇ ਬਾਹਰ ਪੱਤਰਾ ਤਰ੍ਹਾਂ ਹਿਲਦੇ ਨੇ 6 ਦਿਨ ਉਂਗਲ ਨਾਲ ਇਸਤੇਮਾਲ ਕਰਨਾ ਲੋਹ ਦੀਆਂ ਲੱਠਾ ਲਾਵੇਗਾ ਚਰਨਾਟ ਚੂੜਾ ਛੁੱਟਦਾ ਪਾਣੀ ਠੰਡਾ ਪਤਾ ਲੱਗਦਾ ਗਰਮੀ ਦਾ